अस्सलाम वालेकुम जी, मैनू कहंदे ने जावेद अख्तर चैनल तुसी देखदे पे हो, पूरे दा पूरा तुसी चामा कर रहे हो जनाब टॉक रात दा शो कॉल्ड जी। बड़ा प्यारा जिहा साडा नाम शो दा हैगा वा दिल दियां गल्लां। जी हाँ, दिल दियां गल्लां शो दा नाम। आओ तुहाडी अज मुलाकात करवाने आ। साडे नाल मौजूद ने एक बहुत ही खूबसूरत एक साडे बड़े प्यारे जे मेहमान जनाब, माशाल्लाह मैनू चंगी तरह याद है मेरे दादा जी दसण डे ने कि तेरी जिंदगी च एक ऐसा इंसान आएगा जेड़ा के अपने पंजवें दिन तो बाद तेनू टकरन तक कदी भी नहीं नाता होएगा। जो पैदा होया सी पंजवें दिन बाद जिहड़ा बंदे नू बच्चे नू नहाउंदे नहीं हुंदे ओह नहाणा, ते अज तक दा नहाणा कोई पता नहीं चल रहा। अस्सलाम वालेकुम जी। वालेकुम अस्सलाम। की हाल है भाई? ठीक ठाक जी। मैं जनाब तुहाडा बड़ा वड्डा फैन हो जाणा सीगा जे तुहाडे च कुछ हुंदा। लेकिन कारोबार की है अपना माशाल्लाह? मैं ताजर हां जी। ये रिकॉर्डिंग या शो चलना एक क्यामत वाला हिसाब हुंदा, इच झूठ नहीं बोली दा। नाजरी मैनू पता ठेठा की करदा ते इत्थे ताजर बने अपने लोग। हुण मैं फिर पुछदा तुसी की करदे? 3 किलो दुध तिन्नां दीआं फेणियां पईआं हुंदियां। तुसीं बहुत अच्छे लोग हो। लो जी, 3 जमा 3 6 रुपए दी जुगत करदी सारी। भाई उन्होंने चाह दा कप फड़िया नाजरी, चाह दा कप फड़िया ते रूड़ी वालों तुर जा रहे। मैं कहा भाई कित्थे चले? कहिंदा कितें नहीं चला, मैं इहनूं रस लभ रहे यार बैठे दा, तेरा तलब सी ओह। सुबह सुबह मेरे कोल आ गए भाण, कहिंदे जनाब सुबह नाश्ता करके मेरे को चलियो, तूफानी रात कि गैप ना हो। मैं अंदर नाश्ता लेके गया, अंदर है ही नहीं। मैं सर किथे गए? कहिंदा मैं घरे दसन गया सी, अज मैं इत्थे। बड़े अच्छे लोग ने, नफीस लोग ने। सिगरेट पूरे अद्धे घंटे च पींदे ने। ओह किदां पींदे? 1 मिंट 29 मिंट मंगन दे ला दिंदे ने। भाजी इक सिगरेट ही दे दिओ भाजी, खुदा दा वास्ता भाजी दे दिओ भाजी, मैं मर गया। अच्छा गल है जी सर। जी सर, ऐ शुक्र मेला तो चलदा ही रहना। सर रोटी मंगाई है तुसीं? मंगाई है शुक्ल मेला। मैं चाहना कि पब्लिक जिहड़ी है ना बेचारी ये समझदार हुंदी आ, ते कारोबार दसो अपना की आ। कारोबार भाजी मैं खाली बसां च मंगदा। न्याण मिलिया मैं चल मैं पहली बार आया सैर सरैया कर दवा। मैं यार ये तुहानू अबू क्यों नहीं कहंदे तुहाडे न्याणे? कहते जी मैनू मामू ही कहते हैं, क्योंकि उन्होंने है कोई नहीं। बंदे ने यार बड़े लोग ने बड़िया गल्ला ने। मैं कह यार पाकिस्तान की खासियत की है? कहना काका सिर्फ पैंपर ले आओ तो बस बच्चे का गैर रुकवाए, सग थक के रह जाता फिर करते रहते, मैं वेला ही रहा। बहुत अच्छे नफीस लोग ने भाजी। अपनी गली च बाहर निकली एक माई झाड़ू फिर कहते मैं झाड़ू दे के तेरे लाहौर पहुंचा देना। कहना आपा दो ठीक है घाटी रखी मैं शेखपुर उतर। बड़े नफीस लोग ने भाजी, बड़े नफीस लोग ने। मच च मार खा ली भाजी इन्होंने। उत्थे जा के कहते जुमा उत्ते पढ़ाने, थले कहता उत्ते, कहता थले मैं बिलियर्ड रख लू। मैंने झाड़ू तो याद आ गया जी, जो छोटा हुंदा सी ना झाड़ू लैके महल्ले के कुछ जवान जवान मुंडिया नू जाके कहता मैनू मोर बनाओ। बड़े नफीस लोग ने, फैंसी तरीके ना मंगदे ने। ओ किदां जी? 7वीं मंजिल ते एक माई खड़ी, उन्होंने कहिंदी थले आओ। ओ माई थले आई कहिंदा अल्लाह दे नां दे 1 रुपया तो। माई सी मीर आलमा च, ओ उत्ते जा कहिंदी काका तू उत्ते आ, ये उत्ते अग थक के गया। अम्मा कहिंदी काका भला
ਨਫੀਸ ਲੋਕ ਨੇ ਭਾਜੀ, ਨਫੀਸ ਲੋਕ ਨੇ, ਮਰ ਜਾਣ ਨਾ ਫਰਿਸ਼ਤੇ ਹਿਸਾਬ ਲੈਣ ਆਉਣ ਤੇ ਕਹਿੰਦੇ ਚੱਲ ਜਾਓ ਉਸਤੇ 11 ਵਜੇ ਉੱਠਦੇ। ਰੋਟੀ ਮਾਮਾ ਲੱਗਦੇ ਹੋ, ਉਹਨਾਂ ਦੀ ਰੋਟੀ ਵਧੇ ਕੱਢੇ ਤੁਸੀਂ ਛੱਡੋ। ਬਹੁਤ ਮਾਸ਼ਾਅੱਲਾ ਜੀ, ਇਹ ਵੀ ਬਹੁਤ ਅੱਛੇ ਨੇ ਜੀ, ਜੇ ਕਿਤੇ ਇਹਨਾਂ ਨੇ ਮੂੰਹ ਧੋਤਾ ਹੋਵੇ ਨਾ ਨਾਜ਼ਰੀਨ, ਯਕੀਨ ਕਰੋ ਬਹੁਤ ਅੱਛੇ ਲੱਗਦੇ ਨੇ। ਮੈਂ ਚਾਹੁੰਦਾ ਜੀ ਕਿ ਨਾਜ਼ਰੀਨ ਨੂੰ ਤੁਹਾਡੀਆਂ ਯੁਗਤਾਂ ਦਾ ਟੈਲੈਂਟ ਤੇ ਪਤਾ ਹੀ ਆ। ਨਾਜ਼ਰੀਨ ਬਹੁਤ ਅੱਛੇ ਨੇ, ਛੋਟੇ ਭਰਾ ਦਾ ਕੰਨ ਵੱਢ ਕੇ ਲੈ ਗਿਆ, ਕਹਿੰਦੇ ਇਹਦੇ ਨਾਲ ਦੀ ਹੈਂਡ ਫ੍ਰੀ ਤੇ ਦਿਓ। ਨਾਜ਼ਰੀਨ ਕਈ ਵਾਰੀ ਸੁਣੀ ਹੋਣੀ ਆ ਤੁਸੀਂ, ਲੇਕਿਨ ਕੱਟਣਾ ਨਾ, ਚਲਦੀ ਰਹਿਣ ਦੇ। ਨਾਜ਼ਰੀਨ ਜੁਗਤ ਬਹੁਤ ਅੱਛੀ ਕਰਦੇ ਨੇ, ਮੈਂ ਇੰਜਦਾ ਵਾਂ ਕੁਛ ਨੀ ਹੈ ਜੀ ਸਰ। ਹੋਰ ਹੋਰ ਸੁਣਾਓ ਸਰ, ਤੁਸੀਂ ਸਰ ਮੈਨੂੰ ਨਾ 71 ਜੁਗਤਾਂ ਇੱਕੋ ਹੀ ਸਾਂਝ ਮਾਰਨੀ ਹੈ। ਸਨ 1947 'ਚ ਫਿਰ ਮਾਰਾਂਗੇ ਤਾਂ, ਤੁਸੀਂ ਵੀ ਕੋਈ ਗੱਲ ਕਰੋ ਤੁਸੀਂ ਕਿਹੜਾ ਸਰ। ਇਹ ਬਹੁਤ ਅੱਛੇ ਲੋਕ ਨੇ ਹੈਗੇ। ਉਹ ਕਿੱਦਾਂ? ਇਹ ਪਾਇਨ ਬਾਹਰ ਚਲ ਗਏ ਚੈਨਾ 'ਚ। ਅੱਛਾ, ਮੈਂ ਕਿਹਾ ਸਰ ਇੱਥੇ ਕਿੱਥੇ? ਕਹਿੰਦਾ ਯਾਰ ਮੈਂ ਜੈਕੀ ਚੈਨ ਦੇ ਮਿਲਾਤੇ ਹੈ। ਬਹੁਤ ਅੱਛੇ ਲੋਕ ਨੇ ਸਰ, ਰੋਟੀਆਂ ਲਾਉਣ ਵਾਲੀ ਗੱਦੀ ਹੁੰਦੀ, ਬੜੇ ਨਫੀਸ ਲੋਕ ਨੇ ਭਾਜੀ। ਨਾਜ਼ਰੀਨ ਇਹ ਤੁਸੀਂ ਨਾ ਸਿਰਫ ਜ਼ਿਹਨ 'ਚ ਰੱਖਣਾ ਵੀ ਨਹੀਂ ਸੁਣੀ, ਇਹ ਏਡੇ ਲੋਕ ਨੇ ਮਰ ਗਏ ਤੇ ਨਾ ਜੰਨਤ ਤੇ ਦੋਜ਼ਖ ਵੱਲ ਦੇਖ ਰਹੇ। ਹਾਏ, ਇਹਨਾਂ ਨੇ ਭਾਜੀ ਦੋਜ਼ਖ 'ਚ ਮਾਰ ਖਾ ਲਈ। ਉਹ ਕਿੱਦਾਂ? ਇਹਨਾਂ ਨੇ ਕਿਹਾ ਜੀ ਮੈਂ ਜੰਨਤ 'ਚ ਜਾਣਾ ਵਾ ਤੇ ਜੰਨਤ 'ਚ ਕੁਛ ਵੀ ਨਹੀਂ ਸੀ, ਭੁੱਖੇ ਬੈਠੇ ਸੀ, ਤੇ ਕਹਿੰਦਾ ਮੈਨੂੰ ਦੋਜ਼ਖ 'ਚ ਵੱਲੇ ਉਹਨਾਂ ਨੇ ਲੰਮੇ ਪਾ ਲਿਆ, ਕਿਉਂਕਿ ਉਸ ਟਾਈਮ ਖਾਣ ਪੀਣ। ਫਿਰ ਨਾਜ਼ਰੀਨ ਉਹਨਾਂ ਨੇ ਮੈਨੂੰ ਕਿਹਾ, ਕਿਉਂਕਿ ਵਾਕਿਆ ਮੇਰੇ ਨਾਲ ਹੋਇਆ ਸੀ, ਮੈਂ ਅਗਲਾ ਤੁਹਾਨੂੰ ਦੱਸਦਾ, ਇਹਦਾ ਕਿ ਪਤਾ ਝੂਠ ਮਾਰ ਦੇਵੇ, ਉਹਨਾਂ ਨੇ ਫਿਰ ਬਾਅਦ 'ਚ ਮੈਨੂੰ ਕਿਹਾ ਕਿ ਚਲੋ ਜੀ ਇਹ ਹੁਣ ਛੁੱਟੀ ਜਿਹੜੀ ਲੰਗਰ ਵਾਲੀ ਮੋ ਗਈ, ਹੁਣ ਜੁੱਤੀਆਂ ਖਾਣ ਦਾ ਟਾਈਮ ਆ ਗਿਆ। ਨਾਜ਼ਰੀਨ ਫਿਰ ਇਹਨਾਂ ਨੇ ਜੰਨਤ 'ਚ ਮਾਰ ਖਾ ਲਈ। ਜੁੱਤੀਆਂ ਦੀ ਦੁਕਾਨ ਤੇ ਗਿਆ ਇਹ ਬੰਦਾ। ਅੱਛਾ, ਜੁੱਤੀਆਂ ਦੀ ਦੁਕਾਨ ਤੇ ਗਿਆ, ਕਹਿੰਦਾ ਜੀ ਕਿੰਨਾ ਜੋੜਾ? ਕਹਿੰਦਾ 500। ਕਹਿੰਦਾ ਫੇਟਮ ਬਾਂਦਰ ਕਿੱਲਾ ਖੇਡਾ ਹੋਇਆ ਗੱਡੀ। ਹਾਂਜੀ ਜਨਾਬ, ਬਾਂਦਰ ਕਿੱਲਾ ਤੁਹਾਨੂੰ ਪਤਾ ਬਚਪਨ ਦੇ ਵਿੱਚ ਖੇਲ ਹੁੰਦੀ ਸੀਗੀ। ਤੁਸੀਂ ਅੱਜ ਤੱਕ ਉਹ ਜੁੱਤੀਆਂ ਵੀ ਦੇਖੀਆਂ ਹੋਣਗੀਆਂ, ਕਿੱਲਾ ਵੀ ਦੇਖਿਆ ਹੋਏਗਾ, ਰੱਸੀ ਵੀ ਦੇਖੀ ਹੋਏਗੀ, ਤੇ ਅੱਜ ਘਰੋਂ ਬਾਹਰ ਨਿਕਲ ਰਹੇ ਨਾਜ਼ਰੀਨ ਦਾ, ਕਿੱਥੇ ਚੱਲੇ ਭੈਣ? ਘਰੋਂ ਬਾਹਰ ਨਿਕਲਣ ਦੇ, ਕਿੱਥੇ ਚੱਲੇ? ਕਹਿੰਦਾ ਯਾਰ ਮੈਂ ਮਕੈਨਿਕ ਲੱਭਣੇ ਆ। ਕਹਿੰਦਾ ਕੀ ਗੱਲ ਆ? ਮੈਂ ਕਿਹਾ, ਕਹਿੰਦਾ ਨਹੀਂ ਯਾਰ ਘਰ ਦੇ ਹਾਲਾਤ ਨੇ ਠੀਕ ਹੈ। ਹਾਏ, ਮੈਨੂੰ ਤੇ ਬਾਹਰ ਕੱਢ ਲਓ, ਮੈਂ ਮਕਾਨ ਪਾ ਲਿਆ। ਨਾਜ਼ਰੀਨ ਅਸਲ 'ਚ ਜੀ ਥੋੜੇ ਜਿਹੇ ਜਿਹਨੂੰ ਕਹਿ ਲਓ ਕਿ ਸਿੱਧੇ ਜਿਹੇ ਬੰਦੇ ਨੇ ਜੀ ਮਾਸ਼ਾਅੱਲਾ। ਇਹ ਹੁਣੀ ਕਹਿ ਰਹੇ ਸੀਗੇ ਕਿ ਘਰ ਦੇ ਹਾਲਾਤ ਨਹੀਂ ਠੀਕ, ਜਦਕਿ ਇੱਦਾਂ ਔਨੀਅਰ ਨਹੀਂ ਦੱਸਣੀਆਂ ਚਾਹੀਦੀਆਂ। ਹਮ ਤੁਮਹਾਰਾ ਦਰਦ ਜਾਣੇ ਬੱਚਾ, ਪਰ ਕਨੋ ਜਾਨ ਮੇਂ ਖਤਰਾ ਹੈ, ਤੁਮ ਕੱਖ ਨਹੀਂ। ਭਾਈ ਮੈਂ ਤੁਹਾਨੂੰ ਅੱਗੇ ਵੀ ਪੁੱਛਿਆ ਸੀਗਾ ਕਾਰੋਬਾਰ ਕੀ ਆ। ਹਾਂਜੀ ਭਾਜੀ, ਮੇਰਾ ਕਾਰੋਬਾਰ ਅਸੀਂ ਹੈਗੇ ਹਾਂ ਤਾਜਰਾਤ। ਹਾਂਜੀ, ਸਾਡਾ ਵੱਡਾ ਵੱਡਾ ਕਾਰੋਬਾਰ ਆ ਜੀ। ਮਤਲਬ ਵੱਡਾ ਜਨਾਬ, ਵੱਡਾ ਵੱਡਾ ਕਾਰੋਬਾਰ। ਵਾਹ, ਕਿਆ ਕਹਿੰਦੇ ਨਾਜ਼ਰੀਨ? ਮੇਰਾ ਨਾ ਰਿਸ਼ਤਾ ਦੇਖਣ ਆਏ ਤੇ ਮੇਰੇ ਵਾਲਦ ਸਾਹਿਬ ਕਹਿੰਦੇ ਬੇਟਾ ਵੱਡੀਆਂ ਵੱਡੀਆਂ ਛੱਡੀ। ਉਹ ਮੇਰਾ ਰਿਸ਼ਤਾ ਦੇਖਣ ਆਏ ਤੇ ਕਹਿੰਦੇ ਕਾਕਾ ਕਿੱਥੋਂ? ਮੈਂ ਕਿਹਾ ਜਹਾਜ਼ 'ਚ ਲੀਨ ਨਾਲ ਲੈ ਗਏ। ਅੱਛੇ ਲਵੀ ਸਰੋਕ ਅਸੀਂ ਵੱਡੇ ਕੰਮ ਨੇ ਭਾਈ, ਵੱਡੇ ਕੰਮ। ਬੜਾ ਵੱਡਾ ਕਾਰੋਬਾਰ ਹੈ ਜਨਾਬ, ਬੜਾ ਵੱਡਾ ਕਾਰੋਬਾਰ। ਕਿਆ ਕਹਿੰਦੇ? ਕਿਹੜਾ ਜੀ? ਦੌਰ ਵਿੱਚ ਸ਼ੁਰੂ ਕੀਤਾ ਸੀ। ਉਹ ਕਿੱਦਾਂ, ਕਿਹੜਾ ਕਾਰੋਬਾਰ ਜਨਾਬ? ਆ ਜਿਹੜੀਆਂ ਨਾ ਬੱਸਾਂ ਆਉਂਦੀਆਂ, ਹਾਂਜੀ, ਇਹ ਬੱਸਾਂ ਰਿਪੇਅਰ ਕਰਦੇ ਸੀ ਜਨਾਬ। ਬੱਸਾਂ ਰਿਪੇਅਰ ਕਰਦੇ ਹੋ? ਹਾਂਜੀ ਹਾਂਜੀ। ਓ ਵਾਓ, ਮਾਈ ਗੋਡ ਯਾਰ, ਡੇਟ ਦਾ ਕੈਸ। ਬੱਸਾਂ ਰਿਪੇਅਰ ਕਿੱਦਾਂ ਕਰਦੇ ਹੋ? ਇਹ ਐਦਾਂ। ਅੱਛਾ, ਮੈਨੂੰ ਲੱਗਿਆ ਵੀ ਇਹਦਾਂ ਨਹੀਂ ਇੰਜ ਕਰਦੇ। ਕਿੰਨੀਆਂ ਗੱਲਾਂ ਕਰਦੇ, ਕਿਤੇ ਬਦਲ ਤੇ ਨਹੀਂ ਲੱਗੇ? ਬਹੁਤ ਲਫੀਸ ਲਾਉਂਦੇ ਨਾਜ਼ਰੀਨ। ਉਹ ਬੱਸ ਰਿਪੇਅਰ ਕਰਨ ਵਾਲਾ ਮਕੈਨਿਕ ਆ, ਅਗਰ ਚਾਦਰ ਦੀ ਬੁੱਕਲ ਵੀ ਮਾਰੇ ਨਾ ਤੇ ਇੱਧਰੋਂ ਦੀ ਕੱਢ ਕੇ ਇੱਥੇ ਮਾਰਨਾ। ਆਪਣੀ ਗਲੀ 'ਚ ਬਾਹਰ ਨਿਕਲੇ ਤਾਂ 40-50 ਕੁੱਤੇ। ਮੈਂ ਕਿਹਾ ਕੀ? ਕਹਿੰਦਾ ਲੋਕ ਪਸੰਦ ਆਏ। ਨਾਜ਼ਰੀਨ ਇਹ ਸਾਰੀਆਂ ਸੁਣ ਕੇ ਨਾ ਤੁਸੀਂ ਕਮੈਂਟ 'ਚ ਲਿਖਣਾ ਕਿ ਭਾਈ ਤੁਹਾਡੇ ਵਾਸਤੇ ਪਾਣੀ ਦਾ ਗਲਾਸ ਲੈ ਆਇਆ, ਪੀ ਲਓ ਤੁਸੀਂ। ਡਿਸਪਲੇ ਦੀ ਗੋਲੀ ਖਾ ਲਈ ਸਰ ਤੁਸੀਂ ਜੀ। ਨਾਜ਼ਰੀਨ ਗੱਲ ਪਤਾ ਕੀ ਆ ਜੀ, ਤੁਸੀਂ ਬਾਈ ਉਹਨਾਂ ਦਾ ਇੱਕ ਟੈਲੈਂਟ ਤਾਂ ਵੇਖ ਲਿਆ ਕਿ ਮਾਸ਼ਾਅੱਲਾ ਕੌਮੇਡੀ ਬਹੁਤ ਅੱਛੀ ਕਰਦੇ ਆ, ਜੁਗਤ
ਵੀ ਬਹੁਤ ਅੱਛੀ ਕਰਦੇ ਆ, ਹੱਸਦੇ ਤੇ ਮਾਸ਼ਾਅੱਲਾ ਬਹੁਤ ਅੱਛੇ ਨੇ। ਤੇ ਮੈਂ ਚਾਹੁੰਦਾ ਕਿ ਹੁਣ ਇਹਨਾਂ ਕੋਈ ਇੱਕ ਪਿਆਰਾ ਜਿਹਾ ਗਾਣਾ ਵੀ ਸੁਣਿਆ ਜਾਵੇ, ਅਤੇ ਮੈਂ ਇਹਦੀ ਰਿਕੁਐਸਟ ਆ ਜੀ ਕਿ ਤੁਸੀਂ ਸਾਡੇ ਖੂਬਸੂਰਤ ਜਿਹੇ ਨਾਜ਼ਰੀਨ ਦੇ ਨਾਮ ਇੱਕ ਬੜਾ ਪਿਆਰਾ ਜਿਹਾ ਗਾਣਾ ਜ਼ਰਾ ਗੁੰਗੁਣਾ ਦਿਓ, ਤਾਂ ਕਿ ਮੇਰੇ ਨਾਲ ਨਾਲ ਇਹ ਲੋਕ ਵੀ ਜਾਣ ਸਕਣ ਤੁਹਾਡੇ ਇਸ ਖੂਬਸੂਰਤ ਜਿਹੇ ਟੈਲੈਂਟ ਨੂੰ। ਗਾਣਾ ਤਾਂ ਸਰ ਮੈਨੂੰ ਕੋਈ ਐਸਾ ਯਾਦ ਨਹੀਂ, ਕਿਹੜਾ ਸੁਣਾ ਦਈਏ, ਕੋਈ ਇੱਕ ਸੁਣਾ ਦਿਓ ਤੁਹਾਡੇ ਕਿਹੜਾ ਬਹੁਤ ਵਾਲੀਅਮ ਹਿੱਟ ਨੇ। ਨਾਜ਼ਰੀਨ ਭਾਈ ਨੂੰ ਸੱਤੇ ਪਏ ਨੇ ਅਤੇ ਇਹਨਾਂ ਦੀ ਲੱਤ ਸੌ ਗਈ। ਅੱਛਾ, ਲੱਤ ਸੌ ਗਈ ਅਤੇ ਡਰ ਗਏ ਬੱਚੇ ਸੀ, ਕਹਿੰਦਾ ਅੰਮੀ ਅੰਮੀ ਮੇਰੀ ਲੱਤ ਸੌ ਗਈ, ਅੰਮਾ ਜੀ ਕਹਿੰਦੀ ਬੇਟਾ ਨਾਲ ਦੇ ਭਾਈ ਨਾ ਪਾ ਦੇ ਮੈਂ ਰੱਖਦੇ ਸੀ। ਨਾਜ਼ਰੀਨ ਮੈਨੂੰ ਗਾਣਾ ਮੈਨੂੰ ਨਹੀਂ ਕਿਹੜਾ ਸੁਣਾ ਦਾ ਤੁਹਾਨੂੰ, ਸੁਣਾ ਲਓ ਜਿਹੜਾ ਮਰਜ਼ੀ ਤੁਸੀਂ, ਕਿਹੜਾ ਸੁਰ ਚ ਸੁਣਾਉਣਾ ਜਿਹੜਾ ਮਰਜ਼ੀ ਸੁਣਾ ਦੇ। ਨਾਜ਼ਰੀਨ ਇੱਦਾਂ ਕਰ ਲੈਂਦੇ ਹਾਂ ਜੀ ਕਿ ਗਾਣਾ ਹਲੇ ਚੁੱਕੇ, ਉਹਨਾਂ ਦਾ ਗਲਾ ਠੀਕ ਅੱਜ ਜ਼ਰਾ, ਇਸ ਲਈ ਉਂਝ ਗਾ ਨਹੀਂ ਸਕਦੇ ਹੈਗੇ, ਐਵੇਂ ਤਕਲੀਫ ਦੇਣ ਵਾਲੀ ਗੱਲ ਹੁੰਦੀ ਅਗਲੇ ਬੰਦੇ ਨੂੰ। ਠੀਕ ਹੈ ਜੀ, ਚੁਕੇ ਜੇ ਖੁਦ ਤਜਾਰਤ ਕਰਨਾ ਸਾਰੀ ਦਿਹਾੜੀ ਮੋਟਰਸਾਈਕਲ ਤੇ ਫਿਰ ਕੇ ਪਿੰਡ ਪਿੰਡ ਗਲੀ ਗਲੀ ਜਾ ਕੇ ਤਜਾਰਤ ਕਰਨਾ ਉੱਚੀ ਉੱਚੀ ਆਵਾਜ਼ ਚ, ਬਹੁਤ ਔਖਾ ਕੰਮ ਆ ਭਾਈ ਨੇ। ਠੀਕ, ਤੁਸੀਂ ਕਹਿੰਦੇ ਤੇ ਆਪਣੇ ਕੰਮ ਦੀ ਦਾਸਤਾਨ ਸੁਣਾ ਦਿੰਦੇ ਵੀ ਕੀ ਹੁੰਦਾ ਸਰ। ਜਿਸ ਵੇਲੇ ਅਸੀਂ ਪਿੰਡ ਚ ਜਾਂਦੇ ਆ, ਅੱਛਾ ਗੰਢ ਤਿਆਰ ਕਰੀ ਦੀ ਇੱਕ ਏਡੀ, ਅੱਛਾ ਚੌਲਾਂ ਨੂੰ ਦਮ ਦਿੱਤਾ, ਵਾਹ ਵਾਹ ਵਾਹ। ਗੰਢ ਤਿਆਰ ਕਰੀ ਦੀ ਆ, ਗੰਢ ਤਿਆਰ ਕਰਕੇ ਅਗਲੇ ਪਿੰਡ ਚ ਜਾ ਕੇ ਕੂਕਾਂ ਲਾ ਕੇ ਫੇਰੀ ਕਰੀ। ਅੱਛਾ ਅੱਛਾ, ਫੇਰੀ ਕਿਹੜੀ? ਗਰਾਊਂਡ 'ਚ ਜਨਾਜ਼ਾ ਪਿਆ ਹੁੰਦਾ, ਮੇਰੀ ਗੱਲ ਸੁਣੋ ਵੀ ਫੇਰੀ ਮਤਲਬ ਬੈੱਡ ਸ਼ੀਟਾਂ ਦੀ ਫੇਰੀ, ਆਵਾਜ਼ ਲਗਾ ਕੇ ਆ ਗਏ, ਬੈੱਡ ਸ਼ੀਟਾਂ ਦੇ ਸੈੱਟ ਆ ਗਏ, ਵਿੱਕੀ ਰਜ਼ਾਈ ਸੈੱਟ ਆ ਗਏ, ਡਬਲ ਬੈੱਡ ਦੀਆਂ ਚਾਦਰਾਂ ਦੇ ਸੈੱਟ ਆ ਗਏ, ਬੱਚੀਆਂ ਦੇ ਦੇਜ਼ਾਂ ਦਾਜ਼ਾਂ ਵਾਲੇ ਸੈੱਟ ਆ ਗਏ, ਬੜੇ ਬਿਹਤਰੀਨ ਸੈੱਟ ਆ ਗਏ ਜੀ। ਕਿਆ ਕਹਿੰਦੇ ਜੀ? ਜੀ ਜੀ, ਉਹ ਬੰਦੇ ਆਏ ਇਹਨੂੰ ਗਲੀ ਦੇ ਵਿੱਚ ਕੁੱਟਣ ਅਤੇ ਉੱਥੇ ਵੀ ਕਹਿ ਰਿਹਾ ਬੜੇ ਸੈੱਟ ਆ ਗਏ। ਕੋਈ ਲਤੀਫਾ ਸੁਣਾ ਦਿਓ ਅੱਛਾ ਜਿਹਾ ਜ਼ਰਾ। ਕਿਤਨਾ ਹਸੀਨ ਚਿਹਰਾ ਹੈ ਤੇਰੀ ਓਏ, ਮੈਂ ਲਤੀਫਾ ਗਿਆ ਮੇਰੀ ਇਹ ਦੁਆ, ਤੂੰ ਮਰ ਜਾਵੇ ਤੇ ਫਰਿਸ਼ਤਾ ਤੈਨੂੰ ਕਵੇ ਕੁਛ ਨਾ, ਤੈਨੂੰ ਕੁੱਟੀ ਜਾਵੇ ਕੁੱਟੀ ਜਾਵੇ, ਤੇ ਤੂੰ ਕਵੇ ਮੈਨੂੰ ਮਾਫ, ਮੈਂ ਬਹੁਤ ਮਾੜਾ ਬੰਦਾ, ਤੈਨੂੰ ਮਾਫ ਨਾ ਮਿਲੇ, ਮਾਫੀ ਨਾ ਮਿਲੇ। ਮੈਨੂੰ ਅੱਜ ਉਹ ਗੱਲ ਯਾਦ ਆ ਗਈ ਵੀ ਇਹ ਸਿਚੁਏਸ਼ਨ ਕਿੰਝ ਬਣੀ ਸੀ ਵੀ ਇੱਕ ਸਿੰਗਰ ਗਾ ਰਿਹਾ ਸੀ ਤੇ ਇੱਕ ਬੰਦਾ ਛੁਰੀ ਲੈ ਕੇ ਤੇ ਉਹਦੇ ਸਿਰਾਣੇ ਆ ਕੇ ਖਲੋ ਗਿਆ, ਸਿੰਗਰ ਡਰ ਗਿਆ ਤੇ ਉਹ ਭਾਈ ਛੁਰੀ ਵਾਲਾ ਸਿੰਗਰ ਨੂੰ ਕਹਿੰਦਾ ਵੀ ਤੂੰ ਗਾਈ ਜਾ, ਮੈਂ ਉਹ ਬੰਦਾ ਲੱਭ ਰਿਹਾ ਜਿਹੜਾ ਤੈਨੂੰ ਲੈ ਕੇ ਆ ਰਿਹਾ। ਇਹ ਵੀ ਬਹੁਤ ਸੋਹਣਾ ਗਾਉਂਦੇ ਸੀ, ਬਹੁਤ ਸੋਹਣਾ ਗਾਉਂਦੇ ਸੀ। ਨਾਜ਼ਰੀਨ ਗਾਉਣ ਵਾਲੀ ਗੱਲ ਠਹਿਰ ਜਾਓ, ਨਾਜ਼ਰੀਨ ਇਹ ਵਾਕਿਆ ਮੈਂ ਤੁਹਾਨੂੰ ਇਸ ਲਈ ਸੁਣਾਇਆ ਕਿ ਅੱਜ ਅਹਿਸਾਨ ਉਲ ਹੱਕ ਸਾਹਿਬ ਜਿਹੜੇ ਕਿ ਇਸ ਸ਼ੋਅ ਨੂੰ ਪ੍ਰੋਪਰ ਹੋਸਟ ਕਰਦੇ, ਹਾਏ ਅੱਲਾ ਨੂੰ ਪਿਆਰੇ, ਹੁਣ ਤਾਂ ਹੋ ਜਾਣ ਜੀ, ਹੁਣ ਤਾਂ ਹੋ ਜਾਣ ਸਣੇ ਤੁਹਾਡੇ ਸਣੇ ਆਪਣੀ ਡਿਸਕਵਰੀ ਦੇ ਹੋ ਜਾਣ, ਯਕੀਨ ਕਰੋ। ਅਹਿਸਾਨ ਉਲ ਹੱਕ ਸਾਹਿਬ ਨੇ ਜੀ ਥੋੜ੍ਹੇ ਜਿਹੇ ਬਿਜ਼ੀ ਸੀਗੇ ਜੀ ਆਪਣੇ ਕੁਛ ਨਿੱਜੀ ਮਾਮਲਾਤ ਦੇ ਵਿੱਚ, ਅਤੇ ਅੱਜ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਸੀਗਾ ਕਿ ਮੈਂ ਉਹਨਾਂ ਵਾਲਾ ਸ਼ੋਅ ਜਿਹੜਾ ਹੋਸਟ ਕਰ ਸਕਾਂ, ਅਤੇ ਮੈਂ ਤੁਹਾਡੇ ਰੂਹ ਬਰੂਹ ਉਹਨਾਂ ਤੱਕ ਇੱਕ ਮੈਸੇਜ ਪਹੁੰਚਾਵਾਂਗਾ ਕਿ ਆਪਣੇ ਹਰ ਇੱਕ ਆਉਣ ਵਾਲੇ ਫਨਕਾਰ ਨੂੰ ਕੰਘੀ ਕੁੰਘੀ ਕਰਵਾ ਦਿਆ ਕਰੋ। ਠੀਕ ਹੈ, ਕੱਪੜੇ ਤਾਂ ਮਾਸ਼ਾਅੱਲਾ ਸਾਰਿਆਂ ਨੇ ਚੰਗੇ ਪਾਏ ਹੁੰਦੇ, ਪੈਰ ਵੀ ਧੋਆ ਦਿਆ ਕਰੋ। ਠੀਕ ਹੈ, ਬਹੁਤ ਜਰਾਬਾਂ ਜਿਹੜੀਆਂ ਨੇ ਨਾ ਜੀ, ਦੇਖੋ ਫਰੇਮ ਦੇ ਵਿੱਚ ਪੈਰ ਤਾਂ ਨਹੀਂ ਨਾ ਹੁੰਦੇ ਨਾਜ਼ਰੀਨ, ਇੱਦਾਂ ਦੇ ਪਰਾਹੁਣੇ ਦੇ ਲਾਹ ਕੇ ਲਿਆਇਆ ਕਰਨ ਤਾਂ ਕਿ ਜੀ ਅਗਲੇ ਬੰਦੇ ਵੀ ਇੱਥੇ ਜ਼ਰਾ ਸਕੂਨ 'ਚ ਰਹਿ ਸਕਣ। ਸੋ ਨਾਜ਼ਰੀਨ ਹੋਪਸੋ ਕਿ ਅੱਜ ਦਾ ਸ਼ੋਅ ਤੁਹਾਨੂੰ ਬੜਾ ਪਿਆਰਾ ਲੱਗਿਆ ਹੋਏਗਾ, ਭਾਈ ਨੂੰ ਵੀ ਇਜਾਜ਼ਤ ਦਿਓ, ਮੈਨੂੰ ਵੀ ਇਜਾਜ਼ਤ ਦਿਓ, ਆਪਣਾ ਬਹੁਤ ਜ਼ਿਆਦਾ ਖਿਆਲ ਰੱਖਣਾ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਸ ਸ਼ੋਅ ਦੇ ਉੱਤੇ ਕਮੈਂਟ ਕਰਨੇ ਨੇ ਜੀ, ਲਾਈਕ ਕਰਨਾ ਅਤੇ ਅੱਗੇ ਤੋਂ ਅੱਗੇ ਵੰਡਣਾ, ਮਤਲਬ ਸ਼ੇਅਰ ਵੀ ਕਰਨਾ ਔਰ ਸਬਸਕ੍ਰਾਈਬ ਕਰਨਾ ਹੈ ਤੁਸੀਂ ਲਾਜ਼ਮੀ। ਟਾਕਰਾਤ, ਅੱਲਾ ਹਾਫਿਜ਼।